खालसा वाहेगुरु जी की फतेह। मेरे नाल दे साथी कह रहे सन के पुलिस वाले लोगों को कुट रहे ने, नाके दे उते तंग करदे ने। मैं उन्हां सारे वीरां नूं हाथ जोड़ के बेनती करदा कि पुलिस वाले अपनी बिलकुल सही ड्यूटी कर रहे ने। जिन्हां ने गुरु ग्रंथ साहिब जी दी गुरबाणी पढ़ी है, सुनी है, ਇਹ ਵੀ ਠੀਕ ਹੈ। ਪਰ ਸਤਿਗੁਰੂ ਮਹਾਰਾਜ ਨੇ ਜਿਹੜਾ ਇਸ਼ਾਰਾ ਸਮਝਦੇ ਨੇ ਉਹਨੂੰ ਦੇਵਤਾ ਕਹਿੰਦੇ ਨੇ, ਜਿਹੜਾ ਆਵਾਜ਼ ਸਮਝਦਾ ਹੈ ਉਹਨੂੰ ਇਨਸਾਨ ਕਹਿੰਦੇ ਨੇ, ਮਨੁੱਖ ਕਹਿੰਦੇ ਨੇ, ਤੇ ਜਿਹੜਾ ਇਸ਼ਾਰਾ ਨਾ ਸਮਝੇ, ਆਵਾਜ਼ ਨਾ ਸਮਝੇ ਉਹਨੂੰ ਪਸ਼ੂ ਕਹਿੰਦੇ ਨੇ, ਗਵਾਰ ਕਹਿੰਦੇ ਨੇ। ਗੁਰਬਾਣੀ ਵਿੱਚ ਤਿੰਨ ਤਰ੍ਹਾਂ ਦੇ ਲੋਕ ਨੇ। ਜਦੋਂ ਕਰਫਿਊ ਦੀ ਢਿੱਲ ਮਿਲਦੀ ਹੈ ਜਾਂ ਕਰਫਿਊ ਲੱਗਦਾ ਹੈ ਤੇ ਤਿੰਨ ਤਰ੍ਹਾਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਪਤਾ ਲੱਗ ਜਾਂਦਾ ਹੈ ਕਿ ਉਹ ਕਿਹੜੀ ਬਿਰਤੀ ਦੇ ਲੋਕ ਨੇ। ਇਹ ਦੇਵਤੇ ਨੇ, ਇਹ ਇਨਸਾਨ ਨੇ, ਇਹ ਪਸ਼ੂ ਨੇ। ਜਿਹੜਾ ਇਸ਼ਾਰਾ ਸਮਝੇ, ਇਸ਼ਾਰਾ ਜਿਹੜਾ ਹੈ ਉਹ ਜਿਵੇਂ ਸਰਕਾਰ ਵੱਲੋਂ ਮੈਸੇਜ ਕੀਤਾ ਜਾਂਦਾ ਹੈ ਉਹ ਇੱਕ ਇਸ਼ਾਰਾ ਹੈ। ਜਿਵੇਂ ਇਸ਼ਾਰਾ ਕਰਦਾ ਕੋਈ ਬੋਲ ਰਿਹਾ ਸੰਗਤ ਵਿੱਚ ਬੋਲਦਾ, ਇਸ਼ਾਰਾ ਕੀਤਾ ਜਾਂਦਾ, ਉਹ ਚੁੱਪ ਕਰ ਜਾਂਦਾ। ਫਿਰ ਜੇ ਫਿਰ ਵੀ ਕੋਈ ਬੋਲਦਾ ਫਿਰ ਉਹਨੂੰ ਆਵਾਜ਼ ਮਾਰੀ ਜਾਂਦੀ ਹੈ ਵੀ ਬੋਲਣਾ ਮਨਾ, ਉਹ ਚੁੱਪ ਕਰ ਜਾਂਦਾ। ਤੇ ਫਿਰ ਵੀ ਜੇ ਕੋਈ ਬੋਲੀ ਜਾਂਦਾ ਉਹਨੂੰ ਫਿਰ ਡਾਂਗ ਨਾਲ ਸਮਝਾਇਆ ਜਾਂਦਾ, ਫਿਰ ਇੱਥੋਂ ਪਤਾ ਲੱਗ ਜਾਂਦਾ ਕਿ ਇਹ ਪਸ਼ੂ ਬਿਰਤੀ ਦਾ ਬੰਦਾ। ਮੇਰੇ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਨਾਲ ਫਰਮਾਉਂਦੇ ਨੇ, ਪਿਆਰ ਨਾਲ ਆਪ ਜੀ ਸਰਵਣ ਕਰਿਓ। ਉਹ ਵੇਖਣ ਨੂੰ ਤਿੰਨੇ ਮਨੁੱਖ ਜਾਪਦੇ ਨੇ, ਜਦੋਂ ਪੰਦਰੀੜੇ ਪਾਏ ਹੁੰਦੇ ਨੇ ਜਾਂ ਕੋਈ ਕੰਮ ਕਰਨਾ, ਵੇਖਣ ਨੂੰ ਮਾਨਸ ਜਾਪਦੇ ਨੇ, ਪਰ ਕੰਮਾਂ ਤੋਂ ਪਤਾ ਲੱਗਦਾ ਕਿ ਪਸ਼ੂ ਨੇ। ਸਤਿਗੁਰੂ ਜੀ ਫਰਮਾਉਂਦੇ ਨੇ ਗੁਰਬਾਣੀ ਰਾਹੀਂ, ਗੁਰੂ ਗ੍ਰੰਥ ਸਾਹਿਬ ਜੀ ਤੇ ਪਿਆਰ ਨਾਲ ਆਪ ਜੀ ਸਰਵਣ ਕਰਿਓ। ਸਤਿਗੁਰੂ ਦੇ ਪਵਿੱਤਰ ਬਚਨ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਕਿਤੇ ਵੀ ਤੁਰ ਜਾਣੇ ਨਾ ਕਿਸੇ ਦੀ ਗੱਲ ਨਹੀਂ ਮੰਨਣੀ, ਭਾਵੇਂ ਉਹ ਸਰਕਾਰ ਦੀ ਗੱਲ ਹੋਵੇ, ਭਾਵੇਂ ਉਹ ਨਿਰੰਕਾਰ ਦੀ ਗੱਲ ਹੋਵੇ, ਭਾਵੇਂ ਉਹ ਕਿਸੇ ਦੇ ਭਲੇ ਦੀ ਹੋਵੇ, ਪਰ ਉਹ ਨਹੀਂ ਮੰਨਦੇ। ਇਸ ਕਰਕੇ ਪੁਲਿਸ ਆਪਣੀ ਡਿਊਟੀ ਸਹੀ ਕਰਦੇ ਹੋਏ ਜਿਹੜੇ ਘਰਾਂ ਚ ਬੈਠੇ ਨੇ ਉਹਨਾਂ ਨੂੰ ਤਾਂ ਨਹੀਂ ਜਾ ਕੇ ਮਾਰਦੇ, ਉਹਨਾਂ ਨੇ ਮੈਸੇਜ ਆਇਆ ਸਰਕਾਰ ਦਾ, ਉਹ ਬੈਠੇ ਨੇ ਰਮਾਨ। ਜੇ ਕੋਈ ਭੁਲੇਖੇ ਨਾਲ ਜਾਂਦਾ ਵੀ ਹੈ ਤੇ ਉਹ ਆਵਾਜ਼ ਮਾਰਦੇ ਨੇ ਪੁਲਿਸ ਵਾਲੇ, ਤੇ ਹੁਣ ਹਰ ਗਲੀ ਦੇ ਵਿੱਚ ਆਵਾਜ਼ ਦੇ ਰਹੇ ਨੇ ਵੀ ਤੁਸੀਂ ਬਾਹਰ ਨੇ ਨਿਕਲਣਾ, ਤੁਹਾਡੇ ਭਲੇ ਵਾਸਤੇ ਹੀ ਹੈ। ਤੇ ਚਾਰ